भी चले या जाकी मां वापस ते अहीं भी चले काम ते हनु छड़न नहीं जान दे ते ओ आ जा हैरी हां यार मैं लेट होण रिया वा ਚਾਵਾਂ ਦੇ ਕੱਪ ਤੁਸੀਂ ਫੜਦੇ ਤੁਸੀਂ ਗੱਡੀ ਚ ਡੋਲਣੀ ਆ ਮੈਨੂੰ ਸਾਫ ਲਾ ਲਿਆ ਤੁਹਾਡਾ ਇਹ ਦੇਖੋ ਰੂੜੀ ਫਿਰ ਸਾਰੀ ਗੱਡੀ ਸਾਫ ਕਰਾਉਣੀ ਧੰਨਵਾਦ ਹੈਰੀ ਯਾਰ ਮੈਂ ਤੇ ਭੈਣ ਚ ਪੌੜੀਆਂ ਤੱਕ ਚਿੱਤ ਰੱਖਣਾ ਲਓ ਜੀ ਵੀਰੋ ਭਰਾਓ ਆਪਾਂ ਚੱਕ ਲਿਆ ਲੋਡ ਮਲਾ ਲੈ ਚੱਕਿਆ ਨਹੀਂ ਲੋਡ ਆ ਗਿਆ ਲੈ ਥਰੋ ਤੋਂ ਚੱਕ ਕੇ ਸਟਾਲਟ ਲੈ ਕੇ ਜਾਣਾ ਤੇ ਗਾਂ ਦਾ ਹਾਲੇ ਕੁਝ ਕਹਿ ਨਹੀਂ ਸਕਦੇ ਚਲੋ ਵਧੀਆ ਦੋ ਤਿੰਨ ਦਿਨ ਛੁੱਟੀਆਂ ਕਰ ਲਈਆਂ ਬਹੁਤੀਆਂ ਛੁੱਟੀਆਂ ਕਰਕੇ ਕੀ ਕਰਨਾ क्योंकि हम इतने ये कंट्री इदा ही है कम करना पैदा बंद सारे कम तो बिना सरदा नहीं है चेक करो जी ए टी सैक्रामेंटो तो रिनो ज्यादा स्नो पई है बाकी चलो स्नो का टाइम है पैनी है बाकी वैदर ठीक है रोड साफ आ बाकी बदल जे हुए आ स्नो लग रही लेटेस्ट ही पई है थोड़े दिन पहले ही थले सारे स्नो आ रोड साफ आ दस फाइन फ्यूल भी अपना रह गया थोड़ा जहा ही लाइक अद्धा क्वार्टर रह गया पर पहुंच ही जाना जिथे पंप है इतों 60 मीलों से बाकी कल लोड चकना इस वक्त ही बस वैदर ना खराब हो जाए क्योंकि वापस इसे रूट से ही आप आना वा इतों अलावा कोई दूजा रूट है नहीं तो वैदर खराब हो जाए बंदा स्टक हो जाता हाँ जी फूड लिया सी चक पर चकना उतों है नहीं कोई रस्ता होर हैगा नहीं ये फूड भी थोड़ा जहा जितों मैं चक्या महंगा देंदे आ नाले थोड़ा बहुत फ्रैश हों लगभग नहीं तो फ्रैश नहीं हों पैसे ठोक के लेंगे आ पर हम मैं ना नहीं लैना क्योंकि इस बिजनेस जो अपना नुकसान करिए बट इन्हों चाहिए वा लगभग भी फ्रैश फूड देन पैसे पूरे लेंगे आ तो पै फ्रैश फूड भी देना चाहिए बाकी तुम कोई नहीं नैक्सट टाइम जरूर दिखावे भी कि ढाबे वाले आए बाकी लगभग मोस्ट ऑफ दी इदा ही करते हैं पर कई चंगे भी आ गए यार कोई माड़ा नहीं तो नाइट हो गई आ 6 घंटे का राह रह गया 6.5 घंटे तो जिथे जाना जिथे लोड अनलोडिंग करनी है उतों फिर पिक जितों सवेरे चकना उतों लग गई है 1 घंटे की दूरी से फिर सवेरे सवेरे चक के घर आ जाना फिर 10 तरीक नत्थना अज हले 7 वा चलो 8 हो ही गई लगभग थोड़े टाइम तक जब तक पचड़ 8 हो जानी लो जी जट्टो स्नो पैंड है भी बट रोड चल रहा वा पर मिड ऑफ द नाइट मैनू लगता भी खराब हो जाना क्योंकि फिलहाल ही घरी चलन दिया जो स्नो इदा पे तो फिर रोड ब्लॉक हो जाना पर बाबा कृपा करे आपां ते शायद पहुँच ही जाइए अपनी मंजिल तक 4.5 घंटे का रस्ता रह गया हुण गांह दा पता नहीं वैदर किदां दा उहदा चैक कीता ही ते ठीक ही पर कुदरत ने आपां कुदरत दा अंदाजा नहीं ला सकते कदों स्नो पैनी कदों नहीं पैनी वैदर उत्थे कुछ नहीं करदे जिहड़ा अपनियां बनाए एप्लीकेशन आईआं जो भी आ जिहड़ी गल दा डर सी जट्टो उही हो गई आ रोड हो गया है स्टक रोड ते हो गया स्टक ते रोड भी हो गया स्टक बर्फ दे नाल स्नो दे नाल आइस दे नाल सो हौली हौली जान दे आटा सफर हले पिया वा इह नहीं मुक्कां दा ना लैण दिया एक दिल करता रुक जाइए तो एक दिल करता चली चली गई ट्रक जानी दे अगे बट फकड अप होया काम फकड अप होया पिया लो भी जट्टो ट्रक गया बस अपना राह उ
ਹਾਏ ਬਾਬੇ ਦੀ ਕਿਰਪਾ ਨਾਲ ਹੁਣ ਨਿਕਲ ਗਿਆ ਵਾ ਆਹ ਰੋਡ ਸਾਫ਼ ਕੀਤਾ ਤੇ ਪੱਧਰਾ ਹੋਇਆ ਤੇ ਰੋਡ ਨਿਕਲ ਗਿਆ ਟਰੱਕ ਨਹੀਂ ਤੇ ਆਸ ਉਮੀਦ ਕੋਈ ਹੈ ਨਹੀਂ ਓਦਾਂ ਨਿਕਲ ਦੀ ਤੇ ਵੈਦਰ ਜ਼ਿਆਦਾ ਖਰਾਬ ਹੋਇਆ ਸੀ ਤਾਂ ਕਰਕੇ ਉਹ ਪਰ ਚਲੋ ਵਾਹਿਗੁਰੂ ਦੀ ਕਿਰਪਾ ਨਿਕਲ ਗਿਆ ਧੁੱਪ ਵੀ ਨਿਕਲ ਗਈ ਆ ਰੱਬ ਸਾਥ ਦੇਣ ਵਾਲਾ ਪਰ ਰਾਤ ਜਿੱਦਾਂ ਕਹਿ ਲਓ ਸਟੱਕ ਹੋ ਗਿਆ ਸੀ ਮੈਂ ਟਰੱਕ ਹੀ ਨਹੀਂ ਨਿਕਲਦਾ ਪਿਆ ਹੁਣ ਅਮੈਰੀਕਾ ਵਾਲਿਆਂ ਦੀ ਇਹ ਖੂਬੀ ਹੈਗੀ ਆ ਵੀ ਰੋਡ ਸਾਫ਼ ਕਰ ਦਿੰਦੇ ਆ ਹੁਣ ਉਹ ਮਸ਼ੀਨ ਨੇ ਨਾ ਮੇਰੇ ਲਾਗੋਂ ਰੋਡ ਸਾਫ਼ ਕਰਤਾ ਜਿੱਥੇ ਮੈਂ ਸਟੱਕ ਹੋਇਆ ਹੈ ਅਤੇ ਇਹੀ ਬੰਦਾ ਲੱਗਦਾ ਸੀ ਮੈਨੂੰ ਹੈ ਨਾ ਅਤੇ ਉਹਨੇ ਸਾਫ਼ ਕੀਤਾ ਉਹਦੇ ਕਰਕੇ ਜਿੱਦਾਂ ਕਹੋ ਮੇਰੀ ਹੈਲਪ ਹੋ ਗਈ ਮੇਰਾ ਟਰੱਕ ਜਿੱਥੋਂ ਜਿੱਥੇ ਸਾਫ਼ ਕੀਤਾ ਉੱਥੇ ਉਹਦੇ ਟਾਇਰ ਚੜ੍ਹ ਕੇ ਟਰੱਕ ਦੇ ਅਤੇ ਉਹਦੇ ਕਰਕੇ ਚੜ੍ਹ ਗਿਆ ਨਹੀਂ ਤਾਂ ਜੇ ਨਾ ਇਹ ਆਉਂਦਾ ਤਾਂ ਕਦੇ ਨਹੀਂ ਨਿਕਲਣਾ ਟਰੱਕ ਬਾਕੀ ਇਹ ਆ ਮਤਲਬ ਇਹ ਖੂਬੀ ਹੈਗੀ ਆ ਵੀ ਇਹ ਨਾਲੋਂ ਨਾਲ ਰੋਡ ਸਾਫ਼ ਕਰ ਦਿੰਦੇ ਪਰ ਰਾਤ ਜ਼ਿਆਦਾ ਵੈਦਰ ਖਰਾਬ ਸੀ ਰਾਤ ਕਰਨ ਡਏ ਹੀ ਸਾਫ਼ ਪਰ ਕਿਉਂਕਿ ਇਹ ਸਲੋ ਕਰਦੇ ਆ ਤਾਂ ਅਸੀਂ ਅੱਗੇ ਜਦੋਂ ਟਰੱਕ ਅੱਗੇ ਲੰਘ ਗਏ ਸੀ ਤਾਂ ਉਹਦੇ ਕਰਕੇ ਫਿਰ ਅੱਗੇ ਰੋਡ ਖਰਾਬ ਹੋ ਗਿਆ ਅੱਗੇ ਤਾਂ ਬਲਾਇੰਡ ਹੀ ਹੋ ਗਿਆ ਨਾ ਦਿਸੇ ਨਾ ਦੂਸਰੇ ਅਤੇ ਮੈਂ ਕਿਹਾ ਵੀ ਇਹਦੇ ਨਾਲ ਚੰਗਾ ਐਗਜ਼ਿਟ ਕੱਢ ਲੈਂਦੇ ਹਾਂ ਐਗਜ਼ਿਟ ਕੱਢਿਆ ਐਗਜ਼ਿਟ 'ਤੇ ਜਾ ਕੇ ਟਰੱਕ ਫਸ ਗਿਆ ਉੱਥੇ ਸਨੋਅ ਜੰਮੀ ਐਗਜ਼ਿਟ ਇੰਨਾ ਬਿਜ਼ੀ ਵਾਲਾ ਨਹੀਂ ਹੈਗਾ ਉਹ ਫਿਰ ਲੋਕ ਕੋਈ ਕੋਈ ਜਾਂਦਾ ਸੀ ਉੱਥੇ ਉਹ ਜਦੋਂ ਮੈਂ ਕੱਢਿਆ ਉੱਥੇ ਬਾਅਦ 'ਚ ਟਰੱਕ ਹੀ ਨਹੀਂ ਨਿਕਲਿਆ ਉਹ ਸਾਰੀ ਰਾਤ ਮੈਂ 2 ਘੰਟੇ ਦੇ ਕੱਢਦਿਆਂ ਲੱਗ ਗਏ ਮੈਂ ਪਹਿਲਾਂ ਵੀਡੀਓ ਵਾਡੀਓ ਬਣਾਉਣ ਦਾ ਤਾਂ ਦਿਮਾਗ 'ਚ ਹੀ ਨਹੀਂ ਆਇਆ ਟਰੱਕ ਜਦੋਂ ਫਸਿਆ ਹੋਵੇ ਉਦੋਂ ਕਹਿੰਦਾ ਬਾਬਾ ਬੰਦਾ ਕਹਿੰਦਾ ਵੀ ਵੀਡੀਓ ਦੱਸ ਕੀ ਬਣਾਉਣੀ ਆ ਟਰੱਕ ਕੱਢ ਬੰਦੇ ਦਾ ਪੁੱਤ ਬਣ ਕੇ ਲੋਡ ਲਾਉਣ ਵਾਲਾ ਆਹ ਹੁਣ ਇਹਨਾਂ ਦੇ ਲੂਣ ਦੇ ਢੇਰ ਲਾਏ ਆ ਇੱਥੋਂ ਇਹਨਾਂ ਨੇ ਪਰ ਪਰ ਮਸ਼ੀਨਾਂ ਨਾਲ ਲਈ ਜਾਣਾ ਅਤੇ ਰੋਡ ਦੇ ਉੱਤੇ ਸੁੱਟੀ ਜਾਣਾ ਇਹਨਾਂ ਨੇ ਰੋਡ ਦੇਖ ਲਓ ਅਮੈਰੀਕਾ ਨਾਲੋਂ ਨਾਲ ਹੀ ਸਾਫ਼ ਕਰ ਦਿੰਦੇ ਆ ਟਾਈਮ ਨਹੀਂ ਲਾਉਂਦੇ ਹੈਗੇ ਚੈੱਕ ਕਰੋ ਬਾਬਿਓ ਸ਼ੀਸ਼ਾ ਆਪਣਾ ਸਾਫ਼ ਨਹੀਂ ਆ ਪਰ ਤਾਂ ਸ਼ੀਸ਼ਾ ਵੇਖਣ ਲਈ ਨਹੀਂ ਆ ਕਹਿੰਦੇ ਆ ਪਰ ਆਹ ਜਿਹੜੇ ਬੱਦਲ ਜੀ ਆ ਵੇਖੋ ਕਿੰਨਾ ਮਤਲਬ ਜਿੱਦਾਂ ਸਨੋਅ ਦੇ ਕਰਕੇ ਹੋਏ ਪਏ ਆ ਆਪਣਾ ਵਧੀਆ ਜਿਹਾ ਪਰ ਵਧੀਆ ਵੀ ਹੈਗਾ ਪਰ ਵੈਦਰ ਚੰਗਾ ਚੰਗਾ ਵੀ ਨਹੀਂ ਕਹਿ ਸਕਦੇ ਟਰੱਕਾਂ ਵਾਸਤੇ ਕਿਹਦੇ ਵਾਸਤੇ ਵੀ ਸਹੀ ਡਰਾਈਵਿੰਗ ਨਹੀਂ ਹੁੰਦੀ ਸਨੋਅ ਦੇ ਵਿੱਚ ਰੁਕਾ ਹੋਇਆ ਬਾਕੀ ਰੋਡ ਤਾਂ ਸਾਫ਼ ਕਰ ਦਿੰਦੇ ਟਾਈਮ ਨਾਲ ਸਿੰਘ ਗੱਜ ਜਾਂਦੇ ਟਾਈਮ ਨਾਲ ਪਰ ਇਹ ਆ ਰਾਤ ਜਿਹੜੇ ਟਾਈਮ ਆਈ ਉਹ ਟਾਈਮ ਨਹੀਂ ਹੋਏ ਬਾਕੀ ਸਿੰਘ ਐਂ ਤਾਂ ਆਨੰਦ ਲੈਣੇ ਚਾਹੀਦੇ ਆ ਹਰੇਕ ਚੀਜ਼ ਨੂੰ ਇੰਜੋਏ ਕਰੋ ਲਓ ਜੀ ਜੱਟੋ ਚਾਹ ਲਵਰ ਚਾਹ ਗਈ ਆਪਣੀ ਬਣ ਅਤੇ ਉੱਧਰ ਲਓ ਜੀ ਲੋਡ ਵੀ ਗਿਆ ਲੱਦਿਆ ਹੁਣੇ ਲੱਦਿਆ ਗਿਆ ਆਪਾਂ ਹੋ ਗਏ ਡਨ ਚਾਹ ਪੀਣ ਵਾਲੇ ਚਾਹ ਲਵਰ ਆ ਜਾਓ ਸਾਰੇ ਜਾਣੇ ਲਓ ਵੀ ਜੱਟੋ ਆਪਣਾ ਲੋਡ ਹੋ ਗਿਆ ਡਨ ਵੈਦਰ ਚੈੱਕ ਕਰੋ ਸਨੋ ਪਈ ਹੋਈ ਆ ਹੁਣ ਵੈਦਰ ਨਾ ਖਰਾਬ ਹੋਵੇ ਕਿਉਂਕਿ ਅੱਜ ਘਰ ਚਲ ਜਾਣਾ ਬਾਕੀ ਡਨ ਆਪਣਾ ਘੋੜਾ ਹਾਂਜੀ ਕਿੱਦਾਂ ਹਾਂ ਰੁਕੇ ਸੀ ਆਪਾਂ ਹਾਂ ਡੀਜ਼ਲ ਭਰਾ ਲਿਆ ਟਰੱਕ ਦੇ ਵਿੱਚ ਬਟ ਵੈਦਰ ਹਾਲੇ ਬੈਡ ਹੀ ਆ ਬਟ ਅੱਗੇ ਜਾ ਕੇ ਦੇਖੋ ਮੈਨੂੰ ਸ਼ਾਇਦ ਰੁਕਣਾ ਪੈ ਜਾਣਾ ਕਿਉਂਕਿ ਉਹ ਚੈੱਕ ਕਰਦਾ ਪਿਆ ਹੀ ਹੋਣਾ ਮੈਂ ਅਤੇ ਰੋਡ ਬਲੋਕ ਹੋਇਆ ਅੱਗੋਂ ਰਾਤ ਵੀ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ ਹੈ ਚਲੋ ਬਾਬਾ ਕਿਰਪਾ ਕਰੇ ਮਿਲਦੇ ਹਾਂ ਗਾਂ ਜਾ ਕੇ ਜੇ ਤਾਂ ਕਿਤੇ ਸਟੱਕ ਹੋ ਗਿਆ ਕੰਮ ਤਾਂ ਫਿਰ ਤਾਂ ਰੁਕਣਾ ਪੈਣਾ ਪਰ ਨਾ ਹੋਵੇ ਰੱਬ ਕਰਕੇ
ਵੈਦਰ ਹੋ ਗਿਆ ਖਰਾਬ ਤੇ ਆਪਾਂ ਗਏ ਆ ਰੋਕ। 2 ਘੰਟੇ ਦਾ ਰਹਿ ਗਿਆ ਸਫ਼ਰ ਆਪਣਾ, 2.5 ਘੰਟਿਆਂ ਦਾ। ਪਰ ਮੈਂ ਚੈੱਕ ਕੀਤਾ, ਜਿੱਦਾਂ ਕਹਿ ਲਓ ਇੱਥੇ ਕੈਮਰੇ ਵਾਲੀ ਆਪਸ਼ਨ ਆ ਜਾਂਦੀ ਆ ਇੱਥੇ, ਅਤੇ ਉੱਤੇ ਚੈੱਕ ਕਰ ਲਈਦਾ ਵੀ ਅੱਗੇ ਸੜਕ ਚੱਲਣ ਦੀ ਕਿ ਨਹੀਂ ਚੱਲਣ ਦੀ। ਜਿੱਥੇ ਕਿ ਮੈਨੂੰ ਪਤਾ ਸੀ ਵੀ ਉੱਥੇ ਆਣ ਕੇ ਸਨੋਅ ਪੈਂਦੀ ਆ ਜਿੱਥੇ ਕਹਿਣਾ, ਉੱਥੋਂ ਮੈਂ ਚੈੱਕ ਕੀਤਾ ਅਤੇ ਰੋਡ ਬੰਦ ਸੀ। ਮੈਂ ਕਿਹਾ ਇਹਨੂੰ ਚੰਗਾ ਵੀ ਹੌਲੀ ਹੌਲੀ ਜਾਣ, ਚੰਗਾ ਵੀ ਆਪਾਂ ਰੋਕ ਹੀ ਜਾਂਦੇ ਹਾਂ, ਅਤੇ ਕੀ ਲੋੜ ਆ ਆਪਾਂ ਨੂੰ ਗਾਂਹ ਜਾਣ ਦੀ। ਸੋ ਆਪਾਂ ਰੁਕ ਗਏ ਹਾਂ ਅਤੇ ਆਪਾਂ ਕਿਤਾਬ ਪੜ੍ਹਨ ਲੱਗੇ ਹਾਂ, ਲਈ ਸੀ ਆਪਣਾ ਨਗਰ ਕੀਰਤਨ ਤੋਂ ਪੰਜਾਬ ਦਾ ਪੁੱਛੜ, KPS ਗਿੱਲ। ਲਓ ਜੀ ਉੱਠ ਗਏ ਹਾਂ ਆਪਾਂ, ਗੁੱਡ ਮਾਰਨਿੰਗ ਹੋ ਗਈ ਹੈ ਅਤੇ ਠੰਡ ਵੀ ਪੂਰੀ ਹੈ। ਗੁਲਾਬ ਦੇ ਫੁੱਲ ਮੁਜਰਾ ਗਏ, ਮੁਜਰਾਏ ਕਹਿੰਦੇ, ਬਰੱਸ਼ ਬਰੁਸ਼ ਕਰਕੇ ਨਾਲ ਹੀ ਇੱਕ ਉਹੀ ਰੇਹੜੀ ਹੈ ਜਿੱਥੋਂ ਆਪਾਂ ਲੈਣਾ ਨਹੀਂ, ਉੱਥੇ ਫਿਰ ਆਣ ਕੇ ਰੁਕ ਗਏ, ਉੱਥੋਂ ਚਾਹ ਲੈ ਗਏ। ਹੁਣ ਉੱਦਾਂ ਦੇ ਸਮਾਨ ਆਪਣੇ ਕੋਲ ਵੀ ਹੈਗਾ, ਪਰ ਮੈਂ ਕਿਹਾ ਉੱਥੇ ਲੈ ਲੈਂਦੇ ਉੱਪਰ ਲੈ ਲੈਂਦੇ। ਚਾਹ ਅਤੇ ਪਰੌਂਠਾ ਜੱਡੋ ਚੱਕ ਲਿਆ ਵਾ ਆਪਣਾ ਫਰੱਜ, ਸਨੋਅ ਹੀ ਸਨੋਅ ਸਾਰੇ ਪਾਸੇ, ਸਨੋਅ ਹੀ ਸਨੋਅ, ਇੱਧਰ ਵੀ ਸਨੋਅ ਉੱਧਰ ਵੀ ਸਨੋਅ, ਠੰਡ 'ਚ ਬੰਦਾ ਕੀ ਕਰੇ। ਜਿੱਦਾਂ ਟਰਾਲੀਆਂ ਨਹੀਂ ਬੈਗ ਲਾਈਦੀ ਹੁੰਦੀਆਂ ਗੰਗੇ ਆਪਣਾ ਗੰਨੇ ਵਾਲੀ ਮਿਲ ਦੇ ਵਿੱਚ, ਉੱਦਾਂ ਦੀ ਜਾਟ ਵਾ। ਮੀਂਹ ਪਿਆ, ਜਿੱਦਾਂ ਮੀਂਹ ਤਾਂ ਨਹੀਂ ਪਿਆ, ਉੱਦਾਂ ਬਸ ਸਨੋਅ ਪਈ ਆ, ਪਰ ਇੱਦਾਂ ਦਾ ਗੰਨੇ ਜਿੱਦਾਂ ਫੀਲਿੰਗ ਜੀ ਇੱਦਾਂ ਦੀ ਆਉਂਦੀ ਜਿੱਦਾਂ ਮੀਂਹ ਪਿਆ ਹੁੰਦਾ। ਅਤੇ ਖੱਡੇ ਵੇਖੋ, ਚੈੱਕ ਕਰੋ ਤੁਸੀਂ, ਅਮਰੀਕਾ ਹੈ, ਅਮਰੀਕਾ ਦਾ ਇਹ ਵੀ ਪਾਸਾ ਹੈਗਾ। ਟਰਾਲੀਆਂ ਖੜੀਆਂ ਗੰਨੇ ਵਾਲੀਆਂ। ਟ੍ਰੈਫਿਕ ਲੱਗੀ ਆ, 2 ਘੰਟੇ ਹੋ ਗਏ ਗੱਜਰ ਹੁੰਦਿਆਂ ਨੂੰ, ਸਗੋਂ ਰਾਤ ਹਾਲੇ ਨਹੀਂ ਆਏ, ਉਹ ਵੀ ਬਚਾਅ ਹੋ ਗਿਆ, ਆ ਜਾਂਦੇ ਤੇ ਜ਼ਿਆਦਾ ਹੀ ਕੰਮ ਫਸਣਾ ਹੈ। ਸਾਰੇ ਪਾਸੇ ਇੱਥੇ ਸਨੋਅ ਪਈ ਆ, ਆਹ ਦੇਖੋ 3-3 ਫੁੱਟ ਤਾਂ ਪੈ ਗਈ ਆ, ਚਲੋ ਪਰੇ ਕੀਤੀ, ਉੱਦਾਂ ਲੱਗਦਾ 1.5-1.5 ਫੁੱਟ ਪੈ ਗਈ ਸਨੋਅ। ਸਾਰੇ ਸਲੋਅ। ਲਓ ਜੀ ਜੱਡੋ ਫਾਈਨਲੀ ਹੋਮ, ਮੈਨੂੰ ਇੱਦਾਂ ਲੱਗਣ ਜਿੱਦਾਂ ਮੈਂ ਜੰਗ ਜਿੱਤ ਗਿਆ ਨਾ ਘੁੰਮਣ। ਸਨੋਹ ਨਾ ਵਾਹ ਹੀ ਬੜਾ ਪਿਆ, ਤੇ ਰਹਿਣ ਦੇ ਬਾਅਦ ਹੀ ਲੱਗੀ ਜਾਣਾ ਪਿਆ ਤੇ, ਹਨਾ।